ਹਾਂਜੀ ਦੋਸਤੋ, ਅੱਜ ਆਪਾਂ ਚੈਪਟਰ ਕਰ ਰਹੇ ਹਾਂ ਇਕੋਲੋਜੀ ਹੈਗੀ ਆਪਣੀ ਬਾਇਓਲੋਜੀ 'ਚ। ਉਹਦਾ ਚੈਪਟਰ ਹੈਗਾ ਆਰਗੈਨਿਜ਼ਮ ਐਂਡ ਪੋਪੂਲੇਸ਼ਨ। ਆਹ ਦੋਸਤੋ ਚੈਪਟਰ ਹੈਗੇ ਕਿਹਨਾਂ ਨੇ ਆਪਾਂ ਨੂੰ ਗੱਲ ਕੀਤੀ ਹੈਗੀ ਰਾਮਦੇਵ ਮਿਸ਼ਰਾ ਬਾਰੇ। ਜਿਹੜੇ ਰਾਮਦੇਵ ਮਿਸ਼ਰਾ ਸੀਗੇ ਇਹਨਾਂ ਨੂੰ ਫਾਦਰ ਆਫ ਇਕੋਲੋਜੀ ਕਿਹਾ ਜਾਂਦਾ। ਇੰਡੀਆ ਸੀਗੇ 26 ਅਗਸਤ 1908 'ਚ ਇਹਨਾਂ ਦਾ ਬਰਥ ਸੀਗਾ। ਪ੍ਰੋਫੈਸਰ ਰਾਮਦੇਵ ਮਿਸ਼ਰਾ ਦਾ ਮੈਂ ਆਪਣੇ ਦੋਸਤੋ ਤੁਹਾਡਾ ਲੈਣਾ ਚਾਹਾਂਗਾ। ਰਾਮਦੇਵ ਮਿਸ਼ਰਾ ਬਾਰੇ ਆਪਾਂ ਗੱਲ ਕਰ ਰਹੇ ਹਾਂ ਵੀ ਇਹ ਫਾਦਰ ਆਫ ਇਕੋਲੋਜੀ ਸੀਗੇ। 26 ਅਗਸਤ 1908 ਨੂੰ ਇਹਨਾਂ ਦਾ ਬਰਥਡੇ ਸੀਗਾ। ਦੋਸਤੋ ਇਹਨਾਂ ਸਮਝਿਓ ਵੀ ਇਹ ਇੰਪੋਰਟੈਂਟ ਨਹੀਂ ਹੈਗਾ, ਇਹ ਵੀ ਇੰਪੋਰਟੈਂਟ ਹੈ ਕਿਉਂਕਿ ਦੋ ਨੀਟ ਦੇ ਕੁਐਸਚਨ ਇਹ 'ਚੋਂ ਆਏ ਹੋਏ ਨੇ। ਪਹਿਲਾਂ ਜਿਹੜੇ ਰਾਮਦੇਵ ਮਿਸ਼ਰਾ ਸੀਗੇ ਇਹਨਾਂ ਨੇ PhD ਡਿਗਰੀ ਕੀਤੀ ਸੀਗੀ ਇਕੋਲੋਜੀ 'ਚੋਂ ਅੰਡਰ ਪ੍ਰੋਫੈਸਰ ਪੀਅਰਸਲ ਪੀਅਰਸਲ ਦੀ ਦੇਖ ਰੇਖ 'ਚ ਇਹਨਾਂ ਨੇ ਕੀਤੀ ਸੀਗੀ, PhD ਕੀਤੀ ਸੀਗੀ ਇਕੋਲੋਜੀ 'ਚ 1937 ਦੇ ਵਿੱਚ। FRS ਇਹ ਸਾਇੰਟਿਸਟ ਉਹਨਾਂ ਦਾ ਨਾਮ ਹੈ ਪੀਅਰਸਲ FRS ਫਰੋਮ ਲੀਡਸ ਯੂਨੀਵਰਸਿਟੀ ਇਨ UK, ਜਿੱਥੋਂ ਇਹਨਾਂ ਨੇ ਕੀਤੀ ਸੀਗੀ ਡਿਗਰੀ PhD, ਜਿੱਥੋਂ ਕਿ ਨਾਮ ਹੈਗਾ ਲੀਡਸ ਯੂਨੀਵਰਸਿਟੀ ਜਿਹੜੀ ਕਿ UK ਵਿੱਚ ਹੈਗੀ ਹੈ। ਹੀ established teaching and research in ecology at the Department of Botany of the Banaras Hindu University। ਉਹਨਾਂ ਨੇ ਐਸਟੈਬਲਿਸ਼ ਕੀਤੀ ਸੀਗੀ ਟੀਚਿੰਗ ਐਂਡ ਰਿਸਰਚ ਇਨ ਈਕੋਲੋਜੀ। ਉਹਨਾਂ ਨੇ ਇਸਟੈਬਲਿਸ਼ ਕੀਤੀ ਸੀਗੀ ਟੀਚਿੰਗ ਅਤੇ ਰਿਸਰਚ ਵੀ ਉਹਨਾਂ ਦੀ ਟੀਚ ਵੀ ਕੀਤਾ ਸੀਗਾ ਇਕੋਲੋਜੀ ਨੂੰ, ਅਤੇ ਉਹਦੇ ਇਕੋਲੋਜੀ 'ਚ ਰਿਸਰਚ ਵੀ ਕੀਤੀ ਸੀਗੀ ਐਟ ਦ ਡਿਪਾਰਟਮੈਂਟ ਆਫ ਬੋਟਨੀ ਦੇ ਡਿਪਾਰਟਮੈਂਟ 'ਚ ਆਫ ਦ ਬਨਾਰਸ ਹਿੰਦੂ ਯੂਨੀਵਰਸਿਟੀ ਵਾਰਾਣਸੀ। ਬਨਾਰਸ ਹਿੰਦੂ ਯੂਨੀਵਰਸਿਟੀ ਵਾਰਾਣਸੀ 'ਚ ਇਹਨਾਂ ਨੇ ਕੀਤੀ ਸੀਗੀ। His research laid the foundation for understanding of tropical communities and their succession। ਉਹਨਾਂ ਦੀ ਰਿਸਰਚ laid the foundations, ਉਹਨੇ ਫਾਊਂਡੇਸ਼ਨ ਨੂੰ ਵੀ ਪੱਥਰ ਗੱਡੇ for understanding of tropical communities, ਅੰਡਰਸਟੈਂਡ ਕਰਨ ਵਾਸਤੇ ਟ੍ਰੋਪੀਕਲ ਕਮਿਊਨਿਟੀਜ਼ ਨੂੰ ਐਂਡ ਦੇਅਰ ਸਕਸੈਸ਼ਨ, ਵੀ ਟ੍ਰੋਪੀਕਲ ਜਿਹੜੀਆਂ ਕਮਿਊਨਿਟੀਜ਼ ਨੇ ਉਹਨਾਂ ਨੂੰ ਅੰਡਰਸਟੈਂਡ ਕਰਨ ਵਾਸਤੇ ਉਹਨਾਂ ਦੀ ਸਕਸੈਸ਼ਨ ਨੂੰ। ਇਨਵਾਇਰਮੈਂਟਲ ਰਿਸਪੋਂਸਿਸ ਆਫ ਪਲਾਂਟ ਪੋਪੂਲੇਸ਼ਨ ਐਂਡ ਪ੍ਰੋਡਕਟੀਵਿਟੀ। ਇਨਵਾਇਰਮੈਂਟਲ ਰਿਸਪੋਂਸ ਕੀ ਇਨਵਾਇਰਮੈਂਟ ਦਾ ਰਿਸਪੋਂਸ ਹੈਗਾ ਆਫ ਪਲਾਂਟ ਪਾਪੂਲੇਸ਼ਨ, ਪਲਾਂਟ ਦੀ ਪਾਪੂਲੇਸ਼ਨ 'ਤੇ ਗੱਲ ਕੀਤੀ ਸੀਗੀ, ਅਤੇ ਨਿਊਟਰੀਐਂਟ ਸਾਈਕਲਿੰਗ ਬਾਰੇ ਵੀ ਉਹਨਾਂ ਨੇ ਗੱਲ ਕੀਤੀ। ਇਨ ਟ੍ਰੋਪੀਕਲ ਫੋਰੈਸਟ ਐਂਡ ਗ੍ਰਾਸਲੈਂਡ ਇਕੋਸਿਸਟਮ ਕਿੱਥੇ ਗੱਲ ਕੀਤੀ ਸੀਗੀ? ਟ੍ਰੋਪੀਕਲ ਫੋਰੈਸਟ ਅਤੇ ਗ੍ਰਾਸ ਉਹਨਾਂ ਨੇ ਸਾਰੇ ਚੀਜ਼ਾਂ ਚੈੱਕ ਕੀਤੀਆਂ ਸੀਗੀਆਂ, ਨਿਊਟਰੀਐਂਟ ਸਾਈਕਲਿੰਗ, ਪ੍ਰੋਡਕਟੀਵਿਟੀ, ਪਾਪੂਲੇਸ਼ਨ ਐਕਸੈਕਟਰਾ। ਮਿਸਰਾ ਫਾਰਮੂਲੇਟਡ ਦ ਫਸਟ ਪੋਸਟ ਗ੍ਰੈਜੂਏਟ ਕੋਰਸ ਇਨ ਈਕੋਲੋਜੀ ਇਨ ਇੰਡੀਆ। ਜਿਹੜਾ ਉਹਨਾਂ ਨੇ ਫਸਟ ਪੋਸਟ ਗ੍ਰੈਜੂਏਟ ਕੋਰਸ ਸੀਗਾ ਇਕੋਲੋਜੀ 'ਚੋਂ ਮਿਸਰਾ ਨੇ ਇੰਟਰੋਡਿਊਸ ਕਰਵਾਇਆ ਸੀਗਾ ਭਾਰਤ ਦੇ ਵਿੱਚ। Over 50 scholars obtained PhD degree under his supervision and moved on to other universities and research institutes to initiate ecology teaching and research across the country। ਲਗਭਗ ਕਹਿੰਦੇ 50 ਬੱਚਿਆਂ ਦੀ ਦੇਖ ਰੇਖ 'ਚ ਉਹਨਾਂ ਦੀ ਦੇਖ ਰੇਖ 'ਚ ਡਿਗਰੀ ਹਾਸਿਲ ਕੀਤੀ ਅਤੇ ਵੀ ਅੱਗੇ ਵਧੇ। ਇੱਕ ਮਿੰਟ ਦੋਸਤੋ, ਡਿਊ ਟੂ ਸਿਸਟਮ ਐਰਰ 50 ਬੱਚਿਆਂ ਨੇ ਕਹਿੰਦੇ ਉਹਨਾਂ ਦੀ ਉਹ ਸਾਰੀ ਕੀਤੀ ਸੀਗੀ। ਅਤੇ ਡਿਊ ਟੂ ਹਿਜ਼ ਠੀਕ ਹੈ ਜੀ, ਹੀ ਵਾਜ਼ ਔਨਰਡ ਵਿਦ ਦ ਫੈਲੋਸ਼ਿਪ ਆਫ ਦ ਇੰਡੀਅਨ ਨੈਸ਼ਨਲ ਸਾਇੰਸ ਅਕੈਡਮੀ। ਉਹਨਾਂ ਨੂੰ ਔਨਰ ਕੀਤਾ ਗਿਆ ਸੀਗਾ, ਮਾਨ ਸਨਮਾਨ ਦਿੱਤਾ ਗਿਆ ਸੀਗਾ ਵਿਦ ਦ ਫੈਲੋਸ਼ਿਪਸ। ਦੋਸਤੋ ਮੇਰੇ ਪੜ੍ਹਾਉਣ ਦਾ ਤਰੀਕਾ ਇਹੀ ਹੈ, ਮੈਂ ਇੱਕ ਲਾਈਨ ਟੂ ਲਾਈਨ ਰੀਡ ਕਰਦਾ ਹੁੰਦਾ, ਤੁਸੀਂ ਲਾਈਨ ਟੂ ਲਾਈਨ ਨੂੰ ਆਪਦੀ ਸਾਹਮਣੇ NCERT ਦੇਖ ਲਓ, ਐਂ ਲੱਗੋ ਵੀ ਮੈਂ ਡਿਕਟੇਟ ਕਰ ਰਿਹਾ ਅਤੇ ਉਹਦਾ ਮੈਂ ਮਤਲਬ ਵੀ ਸਮਝਾ ਰਿਹਾ, ਤਾਂ ਤੁਹਾਨੂੰ ਦੋਨੇ ਪਾਸੋਂ ਹੈਲਪ ਹੋਏਗੀ। NCERT ਨਹੀਂ ਵੀ ਹੈਗੀ ਹੈ ਕੋਈ ਗੱਲ ਨਹੀਂ, ਤੁਸੀਂ ਸੁਣਦੇ ਰਹੋ ਬਸ, ਭਾਵੇਂ ਕੋਈ ਹੋਰ ਕੰਮ ਕਰੀ ਚੱਲੋ, ਮੈਨੂੰ ਕੋਈ ਵੀ ਇਹਦੇ ਵਾਸਤੇ ਕੋਈ ਤੁਹਾਨੂੰ ਸਪੈਸ਼ਲ ਐਫਰਟ ਲਾਉਣ ਦੀ ਜ਼ਰੂਰਤ ਨਹੀਂ ਹੈਗੀ। He was honoured with the fellowships of Indian National Science Academy and World Academy of Arts and Science। ਉਹਨਾਂ ਨੂੰ ਔਨਰ ਮਾਨ ਸਨਮਾਨ ਦਿੱਤਾ ਗਿਆ ਸੀਗਾ ਵਿਦ ਦ ਫੈਲੋਸ਼ਿਪ ਆਫ ਇੰਡੀਅਨ ਨੈਸ਼ਨਲ ਸਾਇੰਸ ਅਕੈਡਮੀ। ਕੀ ਦੇਖੀ? ਇੰਡੀਅਨ ਨੈਸ਼ਨਲ ਸਾਇੰਸ ਅਕੈਡਮੀ ਐਂਡ ਵਰਲਡ ਅਕੈਡਮੀ ਆਫ ਆਰਟਸ, ਉਹਨਾਂ ਨੇ ਫੈਲੋਸ਼ਿਪ ਦਿੱਤੀਆਂ ਸੀਗੀਆਂ, ਫੈਲੋਸ਼ਿਪ ਦਿੱਤੀ ਸੀਗੀ ਉਹਨਾਂ ਨੂੰ ਪ੍ਰੋਫੈਸਰ ਰਾਮਦੇਵ ਮਿਸਰਾ ਨੂੰ। ਕਿਹਨੇ ਦਿੱਤੀ ਸੀਗੀ? ਇੰਡੀਅਨ ਨੈਸ਼ਨਲ ਸਾਇੰਸ ਅਕੈਡਮੀ ਨੇ ਅਤੇ ਵਰਲਡ ਅਕੈਡਮੀ ਆਫ ਆਰਟਸ ਐਂਡ ਸਾਇੰਸ ਨੇ। ਐਂਡ ਦ ਪ੍ਰੈਸਟੀਜੀਅਸ ਸੰਜੇ ਗਾਂਧੀ ਅਵਾਰਡ ਇਨ ਇਨਵਾਇਰਮੈਂਟ ਐਂਡ ਇਕੋਲੋਜੀ,
ਅਤੇ ਇਹਨਾਂ ਨੂੰ ਇੱਕ ਪ੍ਰੈਸਟੀਜੀਅਸ ਬਹੁਤ ਹੀ ਵਧੀਆ ਅਵਾਰਡ ਮਿਲਿਆ ਸੀਗਾ, ਸੰਜੇ ਗਾਂਧੀ ਅਵਾਰਡ in environment and ecology. Due to his efforts, the government of India established the National Committee for Environmental Planning and Coordination. ਉਹਨਾਂ ਦੇ ਹੀ ਐਫਰਟਸ ਕਰਕੇ ਜਿਹੜੀ ਗਵਰਨਮੈਂਟ ਭਾਰਤ ਸਰਕਾਰ ਸੀਗੀ ਉਹਨਾਂ ਨੇ ਇਸਟੈਬਲਿਸ਼ ਕਰਤਾ ਨੈਸ਼ਨਲ ਕਮੇਟੀ ਆਫ ਫॉर ਇਨਵਾਇਰਮੈਂਟਲ ਪਲੈਨਿੰਗ। ਉਹਨਾਂ ਨੇ ਭਾਰਤ ਸਰਕਾਰ ਨੇ ਇਸਟੈਬਲਿਸ਼ ਕੀਤਾ ਸੀਗਾ ਨੈਸ਼ਨਲ ਕਮੇਟੀ, ਇੱਕ ਕਮੇਟੀ ਉਹਨਾਂ ਨੇ ਇਸਟੈਬਲਿਸ਼ ਕਰਤੀ ਫॉर ਇਨਵਾਇਰਮੈਂਟਲ ਪਲੈਨਿੰਗ, ਇਨਵਾਇਰਮੈਂਟ ਦੀ ਪਲੈਨਿੰਗ ਵਾਸਤੇ ਐਂਡ ਕੋਆਰਡੀਨੇਸ਼ਨ। ਇਨਵਾਇਰਮੈਂਟ ਦੀ ਪਲੈਨਿੰਗ ਅਤੇ ਕੋਆਰਡੀਨੇਸ਼ਨ ਵਾਸਤੇ ਇੱਕ ਸੁਸਾਇਟੀ ਦਾ ਗਠਨ ਕੀਤਾ ਗਿਆ ਸੀ, ਵਿਚ ਲੇਟਰ ਈਅਰ ਪੇਵਡ ਦ ਵੇ ਫॉर ਇਸਟੈਬਲਿਸ਼ਮੈਂਟ ਆਫ ਦ ਮਿਨਿਸਟਰੀ ਆਫ ਇਨਵਾਇਰਮੈਂਟ ਐਂਡ ਫੋਰੈਸਟਰੀ। ਅਤੇ ਬਾਅਦ 'ਚੋਂ ਵੀ ਪਲੈਨਿੰਗ ਅਤੇ ਕੋਆਰਡੀਨੇਸ਼ਨ ਦਾ ਇਹਨਾਂ ਨੇ ਇੱਕ ਡਿਪਾਰਟਮੈਂਟ ਬਣਾਇਆ ਸੀਗਾ, ਬਾਅਦ 'ਚੋਂ ਉਹੀ ਇੱਕ ਮੰਤਰਾਲਾ ਬਣ ਗਿਆ ਫੋਰੈਸਟਰੀ ਦਾ, ਇਨਵਾਇਰਮੈਂਟ ਅਤੇ ਫੋਰੈਸਟਰੀ ਦੀ ਇੱਕ ਮਿਨਿਸਟਰੀ ਬਣ ਗਈ, ਮੰਤਰਾਲਾ ਹੀ ਬਣ ਗਿਆ। ਹਾਂਜੀ, ਹੁਣ ਆਪਣਾ ਇਹ ਚੈਪਟਰ 13 ਇਕੋਲੋਜੀ ਦਾ ਫਸਟ ਚੈਪਟਰ ਹੈਗਾ ਔਰਗੈਨਿਜ਼ਮ ਐਂਡ ਪੋਪੂਲੇਸ਼ਨ। ਇਹ 'ਚ ਆਪਾਂ ਗੱਲ ਕਰਾਂਗੇ ਔਰਗੈਨਿਜ਼ਮ। ਇਹ 'ਚ ਇਹਨਾਂ ਨੇ ਇੱਕ ਐਗਜ਼ਾਮਪਲ ਬਹੁਤ ਹੀ ਸੋਹਣੀ ਲਿੱਤੀ ਹੋਈ ਹੈ। ਕਹਿੰਦੇ ਆਪਾਂ ਕਹਿੰਦੇ ਹਾਂ ਵੀ ਬੁਲਬੁਲ ਜਾਂ ਕੋਈ ਵੀ ਹੈ, ਜਾਂ ਜਿਵੇਂ ਆਪਾਂ ਇੱਕ ਇਹਨਾਂ ਨੇ ਕਿਹਾ ਵੀ ਬੁਲਬੁਲ ਗਾਉਂਦੀ ਹੈ, ਬੁਲਬੁਲ ਗਾਣਾ ਗਾਉਂਦੀ ਹੈ। ਕੁਸ਼ਚਨ ਦੋ ਬਣਦੇ ਨੇ, ਇੱਕ ਤਾਂ ਬੁਲਬੁਲ ਗਾਣਾ ਕਿਵੇਂ ਗਾਉਂਦੀ ਹੈ, ਕਿਵੇਂ ਵਾਲਾ ਤਾਂ ਆਪਾਂ ਨੂੰ ਆਨਸਰ ਸਮਝ ਆ ਰਿਹਾ ਵੀ ਬੁਲਬੁਲ ਦੇ ਵਿੱਚ ਵੋਇਸ ਬਾਕਸ ਹੈਗਾ, ਵੋਇਸ ਬਾਕਸ 'ਚੋਂ ਵਾਈਬ੍ਰੇਸ਼ਨਸ ਬਣ ਰਹੀਆਂ ਨੇ, ਆਵਾਜ਼ ਬਣ ਰਹੀ ਹੈ, ਉਹਦੇ ਕਰਕੇ ਉਹ ਗਾਣਾ ਗਾ ਰਹੀ ਹੈ। ਅਤੇ ਕਿਉਂ ਗਾਉਂਦੀ ਹੈ, ਉਹਦਾ ਆਨਸਰ ਇਹ ਹੈ ਵੀ ਉਹ ਆਪਦੇ ਫਰੈਂਡਸ ਨੂੰ ਕਹਿ ਰਹੀ ਹੈ ਵੀ ਭਾਈ ਮੇਰੇ ਨਾਲ ਮੀਟ ਕਰੋ ਜਾਂ ਮੇਰੇ ਨਾਲ ਕੋਈ ਵੀ ਚੀਜ਼ ਕਰੋ, ਤਾਂ ਵੀ ਉਹ ਕਿਸੇ ਨੂੰ ਕੁਛ ਆਪਦਾ ਆਨਸਰ ਦੇਣਾ ਚਾਹ ਰਹੀ ਹੈ, ਤਾਂ ਉਹ ਗਾਣਾ ਗਾ ਰਹੀ ਹੈ। ਠੀਕ ਹੈ ਜੀ। ਐਂ ਵੀ ਹਰ ਇੱਕ ਚੀਜ਼ ਦੇ ਦੋ ਕੁਸ਼ਚਨ ਬਣਦੇ ਨੇ, ਕਿਉਂ ਅਤੇ ਕਿਵੇਂ, ਜਿਹਦੇ ਆਨਸਰ ਡਿਫਰੈਂਟ ਨੇ ਅਤੇ ਆਪਾਂ ਨੂੰ ਉਹਨਾਂ ਨੂੰ ਅੰਡਰਸਟੈਂਡ ਕਰਕੇ ਆਨਸਰ ਦੇ ਦੇਣਾ ਚਾਹੀਦਾ। ਆਵਰ ਲਿਵਿੰਗ ਵਰਡ ਇਜ਼ ਫੈਸਕੀਨੇਟਿੰਗਲੀ ਡਾਇਵਰਸ ਐਂਡ ਅਮੇਜ਼ਿੰਗਲੀ ਕੰਪਲੈਕਸ। ਕਹਿੰਦੇ ਜਿਹੜਾ ਆਪਣਾ ਲਿਵਿੰਗ ਵਰਡ ਹੈ ਫੈਸਕੀਨੇਟਿੰਗਲੀ ਡਿਵਰਸ ਹੈ, ਮਤਲਬ ਵੀ ਬਹੁਤ ਜ਼ਿਆਦਾ ਡਿਵਰਸ ਹੈ, ਕਿਤੇ ਕੋਈ ਚੀਜ਼ ਪਾਈ ਜਾਂਦੀ ਹੈ, ਕਿਤੇ ਕੋਈ ਚੀਜ਼ ਪਾਈ ਜਾਂਦੀ ਹੈ, ਅਤੇ ਅਮੇਜ਼ਿੰਗਲੀ ਕੰਪਲੈਕਸ ਵੀ ਹੈਗਾ। ਅਤੇ ਆਪਣਾ ਕਹਿੰਦੇ ਵਰਡ ਕੰਪਲੈਕਸ ਤਾਂ ਹੈਗਾ ਹੀ ਹੈਗਾ, ਵੀ ਕਿੰਨਾ ਕੁਛ ਆਪਾਂ ਹੀ ਕਿੰਨੇ ਕੰਪਲੈਕਸ ਹੈਗੇ ਹਾਂ। We can try to understand its complexity by investigating processes at various levels of biological organization: macromolecules, cells, tissues, organ, individual organisms, ecosystem and biomes. ਕਹਿੰਦੇ ਆਪਾਂ ਟਰਾਈ ਕਰ ਸਕਦੇ ਹਾਂ, ਵੀ ਕੈਨ ਟਰਾਈ ਟੂ ਅੰਡਰਸਟੈਂਡ ਇਟਸ ਕੰਪਲੈਕਸਿਟੀ, ਵੀ ਆਪਾਂ ਇਹਦੀ ਜਿਹੜੀ ਕੰਪਲੈਕਸਿਟੀ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਸਕਦੇ ਹਾਂ ਬਾਈ ਇਨਵੈਸਟੀਗੇਟਿੰਗ ਪ੍ਰੋਸੈਸਿਸ ਐਟ ਵੇਰੀਅਸ ਲੈਵਲਸ। ਕਹਿੰਦੇ ਵੇਰੀਅਸ ਲੈਵਲ ਬਾਇਓਲੋਜੀਕਲ, ਜਿਵੇਂ ਮੈਕਰੋਮੋਲੀਕੂਲ ਹੋ ਗਏ, ਬਹੁਤ ਛੋਟੇ ਹੋ ਗਏ, ਸੈਲਸ, ਟਿਸ਼ੂਜ਼, ਔਰਗਨ, ਇੰਡੀਵਿਜੂਅਲ ਔਰਗੈਨਿਜ਼ਮ, ਪੋਪੂਲੇਸ਼ਨ ਵੀ ਕਿੰਨਾ ਹੀ ਕੁਛ ਹੈ। ਆਪਾਂ ਕਿਤੋਂ ਕੁਛ ਦੇਖੋ, ਕਿਤੋਂ ਕੁਛ ਦੇਖੋ, ਤਾਂ ਕਰਕੇ ਵੀ ਆਪਾਂ ਉਹਦੀ ਕੰਪਲੈਕਸਿਟੀ ਨੂੰ ਦੇਖ ਸਕਦੇ ਹਾਂ, ਇਨਵੈਸਟੀਗੇਟ ਕਰ ਸਕਦੇ ਹਾਂ। ਬਾਇਓਲੋਜੀਕਲ ਔਰਗਨਾਈਜੇਸ਼ਨ, ਮੈਕਰੋਮੋਲੀਕੂਲ, ਸੈਲਸ, ਟਿਸ਼ੂਜ਼, ਔਰਗਨ, ਇੰਡੀਵਿਜੂਅਲ ਔਰਗੈਨਿਜ਼ਮ, ਪੋਪੂਲੇਸ਼ਨ, ਕਮਿਊਨਿਟੀਜ਼, ਇਕੋਸਿਸਟਮ ਅਤੇ ਬਾਇਓਮਸ ਨੂੰ ਆਪਾਂ ਸਾਰੇ ਕੀ ਚੀਜ਼ਾਂ ਨੂੰ ਦੇਖ ਕੇ ਉਹਦੀ ਉਹ ਬਣਾ ਸਕਦੇ ਹਾਂ। At any level of biological organization, we can ask two type of question. For example, when we hear the bulbul singing early morning in the garden, we may ask, how does the bird sing? Or why does the bird sing? ਉਹੀ ਕੁਐਸਚਨ ਜਿਹੜੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਇੱਕ ਬੁਲਬੁਲ ਸੁਬਹ ਗਾਣਾ ਗਾ ਰਹੀ ਹੈ ਤਾਂ ਆਪਣੇ ਦੋ ਮਨ 'ਚ ਦੋ ਕੁਐਸਚਨ ਰਾਈਜ਼ ਹੁੰਦੇ ਨੇ, ਹਾਊ ਡਜ਼ ਦ ਬਰਡ ਸਿੰਗ ਜਾਂ ਵਾਈ ਡਜ਼ ਦ ਬਰਡ ਸਿੰਗ। ਹਾਊ ਦਾ ਆਨਸਰ ਵੋਇਸ ਬਾਕਸ, ਵਾਈ ਦਾ ਆਨਸਰ ਦੂਜੇ ਤੱਕ ਆਪਦਾ ਕੋਈ ਮੈਸੇਜ ਪਹੁੰਚਾਉਣਾ ਚਾਹੁੰਦੀ ਹੈ। ਮੈਂ ਇਹਨੂੰ ਪੜ੍ਹ ਰਿਹਾ। The how type question seek the mechanism behind the process, while the why type question seek the significance of the process. The first question is in our example, the answer might be in terms of operation of the voice box and the vibrating bone in the bird, whereas for the second question the answer may lie in the bird's need to communicate with its mate during breeding season. ਫਸਟ ਕੰਡੀਸ਼ਨ ਹੈਗੀ ਵੀ ਉਹਦੇ ਵਿੱਚ ਵਾਇਸ ਬਾਕਸ ਹੈਗੀ ਆ, ਵਾਈਬ੍ਰੇਟਿੰਗ ਬੋਨ ਹੈਗੀ ਹੈ। ਸੈਕਿੰਡ ਕੰਡੀਸ਼ਨ ਹੈਗੀ ਵੀ ਉਹ ਆਪਦੇ ਫਰੈਂਡਸ ਨੂੰ, ਆਪਦੇ ਕਿਸੇ ਵੀ ਨੂੰ ਵੀ ਮੇਟ ਕਰਨ ਵਾਸਤੇ ਕਿਸੇ ਨੂੰ ਕੋਈ ਮੈਸੇਜ ਦੇਣਾ ਚਾਹੁੰਦੀ ਹੈ, ਕਮਿਊਨੀਕੇਟ ਕਰਨਾ ਚਾਹੁੰਦੀ ਹੈ। When you observe nature around you with a specific frame of mind, you will certainly come up with many interesting questions of both types. That why are the night blooming flowers generally white? ਵੀ ਰਾਤ ਨੂੰ ਜਿਹੜੇ ਫੁੱਲ ਖਿੜਦੇ ਨੇ ਉਹ ਵਾਈਟ ਹੀ, ਸਫੇਦ ਹੀ ਕਿਉਂ ਹੁੰਦੇ ਨੇ? ਜਾਂ ਹਾਊ ਡਜ਼ ਦ ਬੀ ਨੋ ਵਿਚ ਫਲਾਵਰ ਹੈਜ਼ ਨੈਕਟਰ? ਵੀ ਬੀ ਨੂੰ, ਮਧੂਮੱਖੀ ਨੂੰ ਕਿਵੇਂ ਪਤਾ ਲੱਗਦਾ ਵੀ ਕਿਹੜੇ ਫਲਾਰ ਦੇ ਵਿੱਚ ਜਾਂ ਕਿਹੜੇ ਫੁੱਲ ਦੇ ਵਿੱਚ ਸ਼ਹਿਦ ਹੈਗਾ ਜਾਂ ਵੀ ਨੈਕਟਰ ਹੈਗਾ ਜਾਂ ਨਹੀਂ ਹੈਗਾ? ਜਾਂ ਵਾਈ ਡਜ਼ ਕੈਕਟਸ ਹੈਵ ਸੋ ਮੈਨੀ ਥੋਰਨਸ?
ਕੈਕਟਸ ਦੇ ਵਿੱਚ ਕਈ ਸਾਰੇ ਥੋਰਨ ਕਿਉਂ ਹਨ? ਸਾਰਿਆਂ ਦੇ ਆਂਸਰ ਆਪਾਂ ਨੂੰ ਮਿਲਣਗੇ। ਜਾਂ ਹਾਊ ਡਜ਼ ਦ ਚਿਕ ਰਿਕੋਗਨਾਈਜ਼ ਹਰ ਓਨ ਮਦਰ? ਚਿਕ ਨੂੰ ਆਪਦੀ ਮਾਂ ਦਾ ਕਿਵੇਂ ਪਤਾ ਲੱਗਦਾ ਇੰਨੀਆਂ ਉਹਦੇ ਮੁਰਗੀਆਂ ਦੇ ਵਿੱਚੋਂ? ਉਹ ਸਾਰਾ ਆਪਾਂ ਇਹ ਚੈਪਟਰ ਦੇ ਵਿੱਚ ਪੜ੍ਹਾਂਗੇ। ਹੁਣ ਯੂ ਹੈਵ ਆਲਰੇਡੀ ਲਰਨਡ in previous classes that ecology is a subject which studies the interaction among organism and between the organism and its physical environment। ਕਹਿੰਦੇ ਤੁਸੀਂ ਆਪਦੇ ਤੋਂ ਛੋਟੀਆਂ ਕਲਾਸਾਂ ਦੇ ਵਿੱਚ ਪੜ੍ਹਿਆ ਹੋਊਗਾ ਵੀ ਜਿਹੜਾ ਇਕੋਲੋਜੀ ਹੈ ਇੱਕ ਇਹਦਾ ਸਬਜੈਕਟ ਹੈ ਜਿਹੜਾ ਸਟੱਡੀ ਕਰਦਾ ਇੰਟਰੈਕਸ਼ਨ ਅਮੰਗ ਔਰਗੈਨਿਜ਼ਮ ਐਂਡ ਬਿਟਵੀਨ ਦ ਔਰਗੈਨਿਜ਼ਮਸ, ਵੀ ਔਰਗੈਨਿਜ਼ਮਸ ਦੇ ਵਿੱਚ ਕਿਵੇਂ ਕਿਵੇਂ ਇੰਟਰੈਕਸ਼ਨ ਹੈਗੀਆਂ ਨੇ, ਅਮੰਗ ਦ ਔਰਗੈਨਿਜ਼ਮ ਐਂਡ ਬਿਟਵੀਨ ਦ ਔਰਗੈਨਿਜ਼ਮ, ਔਰਗੈਨਿਜ਼ਮ ਦੇ ਵਿੱਚ ਜਿਵੇਂ ਮੇਰੀ ਅਤੇ ਤੁਹਾਡੀ ਇੰਟਰੈਕਸ਼ਨ ਕਿਵੇਂ ਹੈਗੀ ਹੈ। ਇਹ ਤਾਂ ਹੋ ਗਈ ਅਮੰਗ ਦ ਔਰਗੈਨਿਜ਼ਮਸ, ਅਤੇ ਬਿਟਵੀਨ ਦ ਔਰਗੈਨਿਜ਼ਮ ਮੇਰੇ ਵਿੱਚ ਹੀ ਹਾਰਟ ਨੇ ਬ੍ਰੇਨ ਨੂੰ ਆਕਸੀਜਨ ਭੇਜਣੀ ਹੈ ਜਾਂ ਹੋਰ ਕਿਤੇ ਵੀ ਭੇਜਣੀ ਹੈ ਤਾਂ ਉਹ ਹੋ ਗਈ ਬਿਟਵੀਨ ਦ ਔਰਗੈਨਿਜ਼ਮ, ਮੇਰੇ ਵਿੱਚ ਕਿਵੇਂ ਉਹ ਕੋਆਰਡੀਨੇਸ਼ਨ ਚੱਲ ਰਹੀ ਹੈ। ਅਤੇ ਐਂਡ ਇਟਸ ਫਿਜ਼ੀਕਲ ਇਨਵਾਇਰਮੈਂਟ, ਅਤੇ ਆਪਾਂ ਇਹਦੇ ਸਾਰੇ ਵੀ ਮੇਰੇ ਸਰੀਰ ਦਾ ਫਿਜ਼ੀਕਲ ਇਨਵਾਇਰਮੈਂਟ ਨਾਲ ਕਿਵੇਂ ਕੋਆਰਡੀਨੇਸ਼ਨ ਹੈਗੀ ਹੈ, ਸਮਝ ਰਹੇ ਹੋ ਨਾ, ਜਾਂ ਲੋਕਾਂ ਦੀ ਇਨਵਾਇਰਮੈਂਟ ਨਾਲ ਕਿਵੇਂ ਕੋਆਰਡੀਨੇਸ਼ਨ ਹੈਗੀ ਹੈ, ਉਹ ਆਪਾਂ ਇਸ ਚੈਪਟਰ ਦੇ ਵਿੱਚ ਪੜ੍ਹਾਂਗੇ। ਇਕੋਲੋਜੀਕਲੀ ਇਜ਼ ਬੇਸਿਕਲੀ ਕੰਸਰਨਡ ਵਿਦ 4 ਲੈਵਲਸ ਆਫ ਬਾਇਓਲੋਜੀਕਲ ਔਰਗਨਾਈਜੇਸ਼ਨ। ਇਕੋਲੋਜੀ 'ਚ 4 ਤਰ੍ਹਾਂ ਦੀਆਂ ਬਾਇਓਲੋਜੀਕਲ ਔਰਗਨਾਈਜੇਸ਼ਨ ਲੈਂਦੇ ਹਾਂ। ਪਹਿਲੀ ਹੈਗੀ ਔਰਗੈਨਿਜ਼ਮ, ਦੂਜੀ ਪਾਪੂਲੇਸ਼ਨ, ਤੀਜੀ ਕਮਿਊਨਿਟੀਜ਼, ਚੌਥੀ ਬਾਇਓਮਸ। ਵੀ ਪਹਿਲਾਂ ਤਾਂ ਆਪਾਂ ਔਰਗੈਨਿਜ਼ਮਸ ਲਵਾਂਗੇ। ਗਰੁੱਪ ਆਫ ਸੇਮ ਸਪੀਸੀਜ਼ ਆਫ ਔਰਗੈਨਿਜ਼ਮਸ ਇਜ਼ ਕਾਲਡ ਪਾਪੂਲੇਸ਼ਨ। ਫਿਰ ਆਪਾਂ ਪਾਪੂਲੇਸ਼ਨ ਬਾਰੇ ਗੱਲ ਕਰਾਂਗੇ। ਉਦੋਂ ਬਾਅਦ 'ਚ ਜਦੋਂ 2-3 ਪਾਪੂਲੇਸ਼ਨਸ ਇਕੱਠੀਆਂ ਹੋ ਜਾਂਦੀਆਂ ਨੇ, ਮੀਨਸ 2-3 ਅਲੱਗ-ਅਲੱਗ ਸਪੀਸੀਜ਼ ਦੇ ਔਰਗੈਨਿਜ਼ਮ ਇਕੱਠੇ ਹੋ ਜਾਂਦੇ ਨੇ ਇੱਕ ਸਪੈਸੀਮਨ ਏਰੀਆ ਦੇ ਵਿੱਚ, ਤਾਂ ਉਹਨੂੰ ਕਮਿਊਨਿਟੀ ਕਹਿੰਦੇ ਨੇ। ਤਾਂ ਆਪਾਂ ਅੱਗੇ ਗੱਲ ਕਮਿਊਨਿਟੀ ਕਿੱਦੀ ਕਰਾਂਗੇ। ਕਮਿਊਨਿਟੀ ਤੋਂ ਵੱਡਾ ਲੈਵਲ ਹੈਗਾ ਬਾਇਓਮ ਦਾ, ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਇਨ ਦਿਸ ਚੈਪਟਰ ਵੀ ਐਕਸਪਲੋਰ ਇਕੋਲੋਜੀ ਐਟ ਔਰਗੈਨਿਜ਼ਮਿਕ ਐਂਡ ਪਾਪੂਲੇਸ਼ਨ ਲੈਵਲ। ਆਹ ਚੈਪਟਰ 'ਚ ਆਪਾਂ ਐਕਸਪਲੋਰ ਕਰਾਂਗੇ ਇਕੋਲੋਜੀ ਨੂੰ ਐਟ ਦਾ ਔਰਗੈਨਿਜ਼ਮਿਕ ਲੈਵਲ, ਔਰਗੈਨਿਜ਼ਮ ਦੇ ਲੈਵਲ ਤੱਕ ਦੀ ਆਪਾਂ ਕਰਾਂਗੇ। ਅਤੇ ਪਾਪੂਲੇਸ਼ਨ ਲੈਵਲ, ਆਪਾਂ ਔਰਗੈਨਿਜ਼ਮ ਲੈਵਲ ਅਤੇ ਪਾਪੂਲੇਸ਼ਨ ਲੈਵਲ 'ਤੇ ਆਪਾਂ ਇਹ ਅੱਜ ਜਿਹੜੀ ਹੈਗੀ ਉਹਨੂੰ ਕਰਾਂਗੇ। ਪਹਿਲਾਂ ਹੁੰਦਾ ਔਰਗੈਨਿਜ਼ਮ ਐਂਡ ਇਟਸ ਇਨਵਾਇਰਮੈਂਟ, ਠੀਕ ਹੈ ਜੀ। ਪਹਿਲਾ ਆ ਗਿਆ ਔਰਗੈਨਿਜ਼ਮ ਐਂਡ ਇਟਸ ਇਨਵਾਇਰਮੈਂਟ। ਦੋਸਤੋ ਤੁਸੀਂ 2 ਮਿੰਟ ਦੇਖ ਲਓ ਆਪਦੀ ਬੁੱਕ, ਕੋਈ ਡਾਊਟ ਹੋਵੇ ਫਟਾਫਟ ਪੜ੍ਹ ਲਓ, ਕਿਉਂਕਿ ਬਾਅਦ 'ਚ ਆਪਣਾ ਕੋਈ ਡਾਊਟ ਰਹਿਣਾ ਨਹੀਂ ਚਾਹੀਦਾ। ਡਾਊਟ ਹੋਵੇ ਕਮੈਂਟ ਬਾਕਸ 'ਚ ਪਾਓ, ਮੈਂ ਥੋਰੋਲੀ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗਾ। ਮੈਂ 2 ਮਿੰਟ ਫ਼ੋਨ ਨੂੰ ਰੱਖ ਰਿਹਾ ਤਾਂ ਕਿ ਤੁਸੀਂ ਡਾਊਟ ਆਪਦਾ ਇੱਕ ਵਾਰ ਚੈੱਕ, ਜਿੰਨਾ ਮੈਂ ਕਰਾਇਆ ਇੰਪੋਰਟੈਂਟ ਇੱਕ ਵਾਰ ਜ਼ਰੂਰ ਪੜ੍ਹ ਲਓ।
ਹਾਂਜੀ ਦੋਸਤੋ, ਆਪਾਂ ਨੇ ਤੁਹਾਨੂੰ 3 ਮਿੰਟਾਂ ਦਾ ਬ੍ਰੇਕ ਦਿੱਤਾ ਸੀਗਾ। ਹੁਣ ਅੱਗੇ ਆਪਾਂ ਗੱਲ ਕਰਾਂਗੇ ਔਰਗੈਨਿਜ਼ਮ ਐਂਡ ਇਟਸ ਇਨਵਾਇਰਮੈਂਟ। ਹਾਂਜੀ, ਆਪਾਂ ਇਹਦੇ ਬਾਰੇ ਗੱਲ ਕਰ ਰਹੇ ਸੀਗੇ, ਔਰਗੈਨਿਜ਼ਮ ਐਂਡ ਇਟਸ ਇਨਵਾਇਰਮੈਂਟ, ਅਤੇ ਆਪਾਂ ਇਹਨੂੰ ਕੰਟੀਨਿਊ ਕਰਦੇ ਹੋਏ ecology at the organismic level is essentially physiological ecology which tries to understand how different ਹੁਣ ਕਹਿੰਦੇ ecology at the organismic level is essentially physiological ecology which tries to understand how different organisms are adapted to their environment। ਕਹਿੰਦੇ ਆਪਾਂ ਨੂੰ ਪਤਾ ਲੱਗਦਾ ਵੀ ਉਹ ਬੰਦਾ ਉਹ ਇਨਵਾਇਰਮੈਂਟ ਨਾਲ ਕਿਵੇਂ ਅਟੈਚਡ ਹੈਗਾ, ਵੀ ਇਹ ਇੱਕ ਫਿਜ਼ੀਓਲੋਜੀਕਲ ਇਕੋਲੋਜੀ ਹੈਗੀ ਹੈ। Ecology at the organismic level is essentially physiological ecology ਹੈਗੀ, which tries to understand how different organisms are adapted to their environment in terms of not only survival but also reproduction। ਆਪਾਂ ਨੂੰ ਆਏ ਨਹੀਂ ਹੁੰਦਾ ਵੀ ਆਪਾਂ ਜੇ ਮੰਨ ਲਓ ਵੀ ਕੋਈ ਬੰਦਾ ਨੌਕਰੀ ਕਰਦਾ ਤਾਂ ਐਂ ਨਹੀਂ ਹੈਗਾ ਮੈਨੂੰ ਸਿਰਫ ਮੈਨੂੰ 5-6 ਹਜ਼ਾਰ ਰੁਪਈਆ ਦੇ ਦਿਓ ਨੌਕਰੀ ਕਰਨ ਵਾਲਾ, ਐਂ ਥੋੜ੍ਹਾ ਨਾ ਕਹਿੰਦਾ ਕਿ 5-6 ਹਜ਼ਾਰ 'ਚ ਤਾਂ ਸਿਰਫ ਰੋਟੀ ਆਊਗੀ। ਅਗਲੇ ਨੂੰ ਰੋਟੀ ਥੋੜ੍ਹਾ ਨਾ ਚਾਹੀਦੀ, ਅਗਲੇ ਨੇ ਪੈਸੇ ਇਕੱਠੇ ਕਰਨੇ ਨੇ, ਕੋਈ ਪ੍ਰੋਪਰਟੀ ਹੋਰ ਆਇਰ ਵਗੈਰਾ ਖਰੀਦਣਾ। ਆਈਂ ਆਪਾਂ ਇਕੋਲੋਜੀ ਦੇ ਕੇਸ 'ਚ ਗੱਲ ਕਰਾਂਗੇ। ਹੁਣ ਬੰਦਾ ਹੈ, ਬੰਦੇ ਨੇ ਐਂ ਥੋੜ੍ਹੀ ਨਾ ਵੀ ਉਹਨੇ ਜੀਣਾ, ਅਗਲੇ ਨੇ ਅੱਗੇ ਰੀਪਰੋਡਿਊਸ ਵੀ ਕਰਨਾ, ਤਾਂ ਰੀਪਰੋਡਕਸ਼ਨ ਵੀ ਕਰਾਉਣੀ ਆਪਾਂ। ਤਾਂ ਕਹਿੰਦੇ ਇਕੋਲੋਜੀ 'ਚ ਆਪਾਂ ਸਿਰਫ ਔਰਗੈਨਿਜ਼ਮ ਦਾ ਇਨਵਾਇਰਮੈਂਟ ਨਾਲ ਕੀ ਰਿਲੇਸ਼ਨ ਹੈ ਇਹੀ ਨਹੀਂ ਗੱਲ ਕਰਾਂਗੇ, ਆਪਾਂ ਅੱਗੇ ਉਹਦੀ ਰੀਪਰੋਡਕਸ਼ਨ 'ਚ ਕੀ ਕੀ ਚਾਹੀਦਾ ਜਾਂ ਕਿਵੇਂ ਹੋਣਾ ਚਾਹੀਦਾ ਉਹਦੇ ਬਾਰੇ ਵੀ ਗੱਲ ਕਰਾਂਗੇ। You learnt in earlier classes how the rotation of our planet around the sun and tilt of axis cause annual variation in the intensity and duration of temperature resulting in distinct seasons। ਕਹਿੰਦੇ ਤੁਸੀਂ ਪੜ੍ਹਿਆ ਹੀ ਹੋਊਗਾ ਵੀ ਕਿਵੇਂ ਉਹ ਧਰਤੀ ਰੈਵੋਲਿਊਸ਼ਨ ਹੁੰਦੀ ਹੈ, ਗਰਮੀ ਸਰਦੀ ਆਉਂਦੀ ਹੈ ਉਹਨੂੰ ਰੈਵੋਲਿਊਸ਼ਨ ਕਹਿੰਦੇ ਨੇ, ਜਾਂ ਕਿਵੇਂ ਉਹ ਰੋਟੇਟ ਕਰਦੀ ਹੈ, ਸਵੇਰ ਸ਼ਾਮ ਹੁੰਦੀ ਕਿਵੇਂ ਰੋਟੇਟ ਕਰਦੀ ਹੈ, ਕਿਵੇਂ ਰਿਵੋਲਵ ਕਰਦੀ ਹੈ, ਉਹ ਸਾਰਾ ਕਹਿੰਦੇ ਤੁਸੀਂ ਪੜ੍ਹਿਆ ਹੋਇਆ। ਉਹਦੇ ਵਿੱਚ ਆਪਾਂ ਨੂੰ ਕਹਿੰਦੇ ਕੀ ਪਤਾ ਕੀ ਲੱਗਦਾ ਵੀ ਆਪਣੀ ਜਿਵੇਂ ਪੋਲਰ ਨੇ, ਪੋਲਸ ਨੇ ਜਿਹੜੇ ਅਰਥ ਦੇ, ਉੱਥੇ ਬਰਫ਼ ਹੈਗੀ ਹੈ, ਵਿਚਾਲੇ ਇਕੁਏਟਰ ਕੋਲ ਗਰਮੈਸ਼ ਹੈ, ਕਿਵੇਂ ਐਕਸਿਸ ਟਿਲਟ ਕਰਦਾ, ਉਹ ਸਾਰੀ ਕਹਿੰਦੇ ਐਨੂਅਲ ਵੇਰੀਏਸ਼ਨ ਜਿਹੜੀ ਹੈਗੀ ਇਨ ਦਾ ਇੰਟੈਂਸਿਟੀ ਐਂਡ ਡਿਊਰੇਸ਼ਨ ਆਫ ਟੈਂਪਰੇਚਰ, ਵੀ ਕਿਵੇਂ ਇੰਟੈਂਸਿਟੀ ਚੇਂਜ ਹੋ ਰਹੀ ਹੈ ਜਾਂ ਕਿਵੇਂ ਡਿਊਰੇਸ਼ਨ, ਟੈਂਪਰੇਚਰ ਦੀ ਡਿਊਰੇਸ਼ਨ ਚੇਂਜ ਹੋ ਰਹੀ ਹੈ, ਉਹਦੇ ਨਾਲ ਅੱਡ ਸੀਜ਼ਨ ਆਉਂਦੇ ਨੇ, ਉਹ ਸਾਰੇ ਬਾਰੇ ਆਪਾਂ ਗੱਲ ਕਰਾਂਗੇ। These variation together with the annual variation in precipitation, ਇਹ 'ਚ ਕਹਿੰਦੇ ਵੇਰੀਏਸ਼ਨ 'ਚ ਆਪਾਂ ਟੈਂਪਰੇਚਰ ਦੀ ਜਿਹੜੀ ਗੱਲ ਕਰ ਰਹੇ ਹਾਂ ਇਹ 'ਚ ਕੀ ਆ ਜਾਂਦਾ, ਟੈਂਪਰੇਚਰ ਕੀ 'ਤੇ ਡਿਪੈਂਡ ਕਰਦਾ। ਜੇ ਮੰਨ ਲਓ ਮੀਂਹ ਪੈ ਗਿਆ ਤਾਂ ਟੈਂਪਰੇਚਰ ਘੱਟ ਜਾਂਦਾ, ਮੀਂਹ ਨਾ ਪਵੇ ਟੈਂਪਰੇਚਰ ਗਰਮੈਸ਼ ਹੋ ਜਾਂਦੀ ਹੈ। ਤਾਂ ਵੀ ਇਹ ਵੀ ਪ੍ਰੈਸੀਪੀਟੇਸ਼ਨ 'ਚ ਜਿਹੜੀ ਆਪਾਂ ਐਨੂਅਲ ਵੀ ਮੀਂਹ ਕਿਹਦੇ ਕਰਕੇ ਪੈਂਦਾ, ਪ੍ਰੈਸੀਪੀਟੇਟ ਬਣਦੇ ਨੇ, ਤਾਂ ਵੀ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਵੀ ਉਹਦੇ ਕਰਕੇ ਵੀ ਮੀਂਹ ਕਰਕੇ ਟੈਂਪਰੇਚਰ ਕਰਕੇ ਆਪਣੇ ਇੰਡੀਆ ਦੇ ਵਿੱਚ ਕਈ ਬਾਇਓਮਸ ਬਣੇ ਹੋਏ ਨੇ, ਜਿਨ੍ਹਾਂ ਵਿੱਚ ਜਿਹ ਡੈਜ਼ਰਟ ਆ ਜਾਂਦੇ ਨੇ, ਰੇਨ ਫੋਰੈਸਟ ਆ ਜਾਂਦੇ ਨੇ, ਟੁੰਡਰਾ ਐਕਸੈਟਰਾ। ਠੀਕ ਹੈ ਜੀ, ਆਪਣੇ ਕੋਲ ਇਹਨਾਂ ਨੇ ਗ੍ਰਾਫ ਬਣਾ ਰੱਖਿਆ, ਇਹ 'ਚ ਆਪਾਂ ਨੂੰ ਪਤਾ ਲੱਗਦਾ ਮੀਨ ਐਨੂਅਲ ਟੈਂਪਰੇਚਰ ਡੈਜ਼ਰਟ ਤਾਂ ਸਭ ਤੋਂ ਜ਼ਿਆਦਾ ਜਾਂ ਵੀ ਹੈਗਾ ਟੈਂਪਰੇਚਰ ਜ਼ਿਆਦਾ, ਅਤੇ ਮੀਨ ਐਨੂਅਲ ਪ੍ਰੈਸੀਪੀਟੇਸ਼ਨ, ਅਤੇ ਪ੍ਰੈਸੀਪੀਟੇਸ਼ਨ ਇਹ ਸਭ ਤੋਂ ਘੱਟ ਹੈ, ਮਤਲਬ ਉਰੇ ਪ੍ਰੈਸੀਪੀਟੇਟ ਸਭ ਤੋਂ ਘੱਟ ਬਣਦੇ ਨੇ, ਮਤਲਬ ਉਰੇ ਭਾਫ ਪਾਣੀ ਤੋਂ ਜਿਹੜੀ ਸਟੀਮ ਆਉਂਦੀ ਉਹ ਸਭ ਤੋਂ ਘੱਟ ਬਣਦੀ ਹੈ, ਕਿਉਂਕਿ ਉਰੇ ਪਾਣੀ ਦੀ ਅਵੇਲੇਬਿਲਿਟੀ ਘੱਟ ਹੈ, ਪਾਣੀ ਹੈਗਾ ਘੱਟ ਹੈ, ਰੇਨ ਵੀ ਘੱਟ ਹੁੰਦੀ ਹੈ, ਟੈਂਪਰੇਚਰ ਘੱਟ ਹੁੰਦਾ, ਤਾਂ ਕਰਕੇ ਉੱਥੇ ਟੈਂਪਰੇਚਰ ਜ਼ਿਆਦਾ ਹੈ। ਹੁਣ ਆਹ ਜਿਵੇਂ ਗ੍ਰਾਸਲੈਂਡ ਹੋ ਗਏ, ਟਰੋਪੀਕਲ ਫੋਰੈਸਟ ਹੋ ਗਈ, ਉਰੇ ਟੈਂਪਰੇਚਰ ਜ਼ਿਆਦਾ ਹੈ ਪਰ ਉਰੇ ਰੇਨ ਵੀ ਜ਼ਿਆਦਾ। ਠੀਕ ਹੈ ਜੀ, ਇਹ ਸਾਰੀਆਂ ਅੱਡ ਵੇਰੀਏਸ਼ਨ ਨੇ, ਅਤੇ ਆਪਾਂ ਉਹਨਾਂ ਨੂੰ ਛੋਟੇ ਏਰੀਆ ਨੂੰ, ਜਿਵੇਂ ਆਪਾਂ ਇੰਡੀਆ ਨਹੀਂ ਇੱਕ ਏਸ਼ੀਆ ਨੂੰ ਇੱਕ ਬਾਇਓਮ ਕਹਿਤਾ ਵੀ ਹਾਂਜੀ ਇੱਥੇ ਆ ਪਾਇਆ ਜਾਂਦਾ, ਇੱਥੇ ਆ ਪਾਇਆ ਜਾਂਦਾ, ਤਾਂ ਉਹਨੂੰ ਆਪਾਂ ਬਾਇਓਮ ਕਹਿਤਾ, ਉਹ ਰੀਜਨ ਨੂੰ ਬਾਇਓਮ ਕਹਿ ਦਿੰਦੇ ਆਪਾਂ। Regional and local variation within each biome lead to the formation of a wide variety of habitats। ਇੱਕ ਬਾਇਓਮ ਦੇ ਵਿੱਚ ਹੀ ਕਈ ਤਰ੍ਹਾਂ ਦੀ ਵਰਾਇਟੀ ਪਾਈ ਜਾਂਦੀ ਹੈ, ਤਾਂ ਰੀਜਨਲ ਐਂਡ ਲੋਕਲ ਵੇਰੀਏਸ਼ਨ ਵਿਦਿਨ ਈਚ ਬਾਇਓਮ ਲੀਡ ਟੂ ਦ ਫਾਰਮੇਸ਼ਨ ਆਫ ਵਾਈਡ ਵਰਾਇਟੀ ਆਫ ਹੈਬੀਟੈਟਸ। ਉਹਦੇ ਕਰਕੇ ਕਹਿੰਦੇ ਕਈ ਤਰ੍ਹਾਂ ਦੇ ਹੈਬੀਟੈਟਸ ਪਾਏ ਜਾਂਦੇ ਨੇ, ਮਤਲਬ ਮੌਸਮ ਪਾਏ ਜਾਂਦੇ ਨੇ। ਮੇਜਰ ਬਾਇਓਮਸ ਆਫ ਇੰਡੀਆ ਆਰ ਸ਼ੋਨ ਇਨ ਫਿਗਰ 13.2।
ਆਹ ਮੇਜਰ ਬਾਇਓਮ ਜਿਹੜੇ ਇੰਡੀਆ 'ਚ ਪਾਏ ਜਾਂਦੇ ਨੇ ਉਹ ਸ਼ੋਅ ਕੀਤੇ ਗਏ ਹੋਏ ਨੇ। ਆਹ ਹੈਗਾ ਟ੍ਰੋਪੀਕਲ ਰੇਨ ਫੋਰੈਸਟ, ਜਿਹੜੀ ਡਾਇਗਰਾਮ ਆਪਾਂ ਦੇਖ ਰਹੇ ਹਾਂ ਹੈਗੀ ਟ੍ਰੋਪੀਕਲ ਰੇਨ ਫੋਰੈਸਟ ਦੀ। ਬੀ ਹੈਗੀ ਡੈਸੀਡੂਸ ਫੋਰੈਸਟ, ਡੈਸੀਡੂਸ ਫੋਰੈਸਟ ਸੀ ਕੀ ਹੈ, ਸੀ ਕੋਸਟ ਆ ਦੇ ਸਮੁੰਦਰ ਆ ਗਿਆ ਤਾਂ ਸੀ ਕੋਸਟ ਹੋ ਗਿਆ। ਆ ਕੀ ਹੋ ਗਿਆ ਨਾ ਟ੍ਰੋਪੀਕਲ ਰੇਨ ਫੋਰੈਸਟ, ਕਿਉਂ ਪਤਾ ਲੱਗਿਆ ਆਪਾਂ ਨੂੰ, ਕਿਉਂਕਿ ਉਰੇ ਲੰਬੇ ਲੰਬੇ ਪੇੜ ਨੇ ਆ, ਟ੍ਰੋਪੀਕਲ ਰੇਨ ਫੋਰੈਸਟ ਹੋ ਗਿਆ ਅਤੇ ਆ ਡੈਸੀਡੂਸ ਫੋਰੈਸਟ ਹੋ ਗਿਆ। ਠੀਕ ਹੈ ਜੀ, ਤਾਂ ਇੰਡੀਆ 'ਚ ਜਿਹੜੇ ਜਿਹੜੇ ਪਾਏ ਜਾਂਦੇ ਨੇ ਉਹਦੇ ਬਾਰੇ ਆਪਾਂ ਗੱਲ ਕਰ ਲਈਏ। ਸਾਰੇ ਮੈਂ ਦੋਸਤੋ ਤੁਹਾਨੂੰ ਮੇਜਰ ਬਾਇਓਮਸ ਇੰਡੀਆ ਦੇ ਜਿਹੜੇ ਸੀਗੇ ਸ਼ੋਅ ਕੀਤੇ ਹੋਏ ਸੀਗੇ ਦੱਸਦੇ। On planet Earth, life exists not just in few favorable habitats but even in extreme and harsh habitats। ਕਹਿੰਦੇ ਆਏ ਨਹੀਂ ਹੈਗਾ ਵੀ ਧਰਤੀ 'ਤੇ ਲਾਈਫ ਸਿਰਫ ਵੀ ਸਿੰਪਲ ਹੀ ਰਹਿੰਦੀ ਹੈ, ਇਹ ਕਈ ਹਾਰਸ਼ ਮਤਲਬ ਕਈ ਡੇਂਜਰਸ ਕੰਡੀਸ਼ਨ 'ਚ ਵੀ ਲਾਈਫ ਪਾਈ ਜਾਂਦੀ ਹੈ। on planet Earth, life exists not just in few favorable habitats, ਵੀ ਕੁਛ ਫੇਵਰੇਬਲ ਹੈਬੀਟੈਟਸ ਹੀ ਨਹੀਂ ਪਾਈ ਜਾਂਦੀ ਬਲਕਿ ਬਹੁਤ ਗਰਮੈਸ਼ ਅਤੇ ਬਹੁਤ ਸਰਦੀ 'ਚ ਵੀ ਲਾਈਫ ਪਾਈ ਜਾਂਦੀ ਹੈ। ਸਕਰੋਚਿੰਗ ਰਾਜਸਥਾਨ ਡੈਜ਼ਰਟ ਵੀ ਜਿੱਥੇ ਪੂਰੀ ਗਰਮੀ ਹੋਵੇ। ਪ੍ਰੀ ਪਿਛਲੀ ਸਰੇਨ ਸੋਕੜ ਮੈਗਾਲਿਆ ਫੋਰੈਸਟ ਜਿੱਥੇ ਸਾਰਾ ਦਿਨ ਮੀਂਹ ਪੈਂਦੇ ਰਹਿੰਦੇ ਨੇ। ਡੀਪ ਓਸ਼ਨ ਟ੍ਰੈਂਚਿਸ, ਟੋਰੈਂਸ਼ੀਅਲ ਸਟਰੀਮਸ ਵੀ ਨਹਿਰਾਂ 'ਚ ਵੀ ਸਟਰੀਮਸ 'ਚ ਵੀ। ਪਰਮਾ ਫੋਰੈਸਟ ਪੋਲਰ ਰੀਜਨਸ 'ਚ ਵੀ ਲਾਈਫ ਪਾਈ ਜਾਂਦੀ ਹੈ। ਹਾਈ ਮਾਊਂਟੇਨ ਟੋਪਸ 'ਤੇ ਵੀ ਲਾਈਫ ਪਾਈ ਜਾਂਦੀ ਹੈ। ਪਰਮਾ ਫੋਰੈਸਟ ਮਤਲਬ ਜਿਹੜੇ ਸਾਰੇ ਸਾਲ ਜਮੇ ਰਹਿੰਦੇ ਨੇ, ਇਹ 'ਚ ਪੋਲਰ ਰੀਜਨਸ 'ਚ ਵੀ ਲਾਈਟ ਪਾਈ ਜਾਂਦੀ ਹੈ। ਬੋਇਲਿੰਗ ਥਰਮਲ ਸਪ੍ਰਿੰਗਸ 'ਚ ਵੀ ਲਾਈਟ ਪਾਈ ਜਾਂਦੀ ਹੈ ਅਤੇ ਸਟਿੰਕਿੰਗ ਕੰਪੋਸਟ ਪਿਲਸ 'ਚ ਵੀ ਲਾਈਟ ਪਾਈ ਜਾਂਦੀ ਹੈ। ਕੰਪੋਸਟ ਪਿੱਟ ਟੋਆ ਪੱਟ ਕੇ ਵਿੱਚ ਪੱਤੇ ਪੁੱਤੇ ਪਾ ਦਿੰਦੇ ਨੇ, ਉਹਨੂੰ ਕੰਪੋਸਟ ਪਿੱਟ ਕਹਿੰਦੇ ਨੇ, ਵੀ ਉੱਥੇ ਵੀ ਲਾਈਫ ਪਾਈ ਜਾਂਦੀ ਹੈ ਅਤੇ ਹੋਰ ਕਈ ਜਗ੍ਹਾ 'ਤੇ ਪਾਈ ਜਾਂਦੀ ਹੈ। ਈਵਨ ਅਵਰ ਇੰਟੈਸਟਾਈਨ ਇਜ਼ ਅ ਯੂਨੀਕ ਹੈਬੀਟੇਟ ਫॉर ਹੰਡਰਡਸ ਆਫ ਸਪੀਸੀਜ਼ ਆਫ ਮਾਈਕਰੋਬਸ। ਕਹਿੰਦੇ ਆਪਣੀ ਜਿਹੜੀ ਇੰਟੈਸਟਾਈਨ ਹੈ ਇਹ 'ਚ ਵੀ ਕਈ ਤਰ੍ਹਾਂ ਦੇ ਉਹ ਪਾਏ ਜਾਂਦੇ ਨੇ, ਮਾਈਕਰੋਬਸ ਪਾਏ ਜਾਂਦੇ ਨੇ। ਹੁਣ ਕਹਿੰਦੇ ਇਹ ਕਿਵੇਂ ਕਿਵੇਂ ਵੇਰੀਏਸ਼ਨ ਜਾਂਦੀਆਂ ਨੇ, ਕਿਵੇਂ ਕਿਵੇਂ ਹੈਬੀਟੇਟ ਚੇਂਜ ਹੁੰਦਾ, ਉਹਦੇ ਆਪਾਂ ਬਾਰੇ ਗੱਲ ਕਰਾਂਗੇ। ਵਾਟ ਆਰ ਦ ਕੀ ਹੈਬੀਟੈਟਸ, ਵੀ ਉਹ ਕੀ ਕਾਰਨ ਨੇ that lead so much variation in the physical and chemical conditions of different habitat। ਵੀ ਕਿਤੇ ਬਹੁਤ ਹੀ ਜ਼ਿਆਦਾ ਗਰਮੀ ਆ, ਹੌਟ ਸਪ੍ਰਿੰਗਸ ਨੇ, ਕਿਤੇ ਪਰਮਾ ਫਰੋਸਟ ਪੋਲਰ ਕੈਪਸ ਨੇ, ਵੀ ਇਹਨਾਂ ਦੇ ਵਿੱਚ ਡਿਫਰੈਂਸ ਕੀ ਹੈ ਉਰੇ ਕੰਡੀਸ਼ਨ ਨੇ ਕ੍ਰੀਏਟ ਕਿਵੇਂ ਹੋਈਆਂ। ਦ ਮੋਸਟ ਇੰਪੋਰਟੈਂਟ ਵਨ ਆਰ ਟੈਂਪਰੇਚਰ, ਵਾਟਰ, ਲਾਈਟ ਐਂਡ ਸੋਇਲ। ਕਹਿੰਦੇ ਜਿਹੜੇ ਮੋਸਟ ਇੰਪੋਰਟੈਂਟ ਉਹ ਹੈਗੇ ਨੇ ਟੈਂਪਰੇਚਰ, ਵਾਟਰ, ਲਾਈਟ ਅਤੇ ਸੋਇਲ, ਵੀ ਜਿਹਦੇ ਕਰਕੇ ਡਿਪੈਂਡ ਹੁੰਦੀਆਂ ਨੇ। ਵੀ ਮਸਟ ਡਿਪੈਂਡ ਵੀ ਹੁਣ ਜਿੱਥੇ ਦੇਖੋ ਜਿੱਥੇ ਟੈਂਪਰੇਚਰ ਜ਼ਿਆਦਾ, ਗਰਮੈਸ਼ ਜ਼ਿਆਦਾ, ਉੱਤੇ ਵੀ ਆਪਣੇ ਕੋਲ ਉੱਥੇ ਹੌਟ ਏਰੀਆ ਰਹੂਗਾ। ਠੀਕ ਹੈ ਜੀ, ਉੱਥੇ ਪਰਮਾ ਫਰੋਸਟ ਪੋਲਰ ਆਈਸ ਕੈਪਸ ਹੋ ਹੀ ਨਹੀਂ ਸਕਦੇ, ਜਿੱਥੇ ਗਰਮੀ ਬਹੁਤ ਜ਼ਿਆਦਾ ਪੈਂਦੀ ਹੋਵੇ ਤਾਂ ਉਹ ਗਰਮ ਏਰੀਆ ਰਹੂਗਾ। ਵਾਟਰ 'ਤੇ ਡਿਪੈਂਡ ਕਰਦੀ ਹੈ, ਡੈਜ਼ਰਟ 'ਚ ਪਾਣੀ ਹੁੰਦਾ ਨਹੀਂ, ਬਾਕੀ ਥਾਂ 'ਤੇ ਪਾਣੀ ਹੁੰਦਾ ਤਾਂ ਵਾਟਰ 'ਤੇ ਡਿਪੈਂਡ ਕਰ ਗਈ। ਲਾਈਟ 'ਤੇ ਡਿਪੈਂਡ ਕਰ ਗਈ, ਪੋਲਸ 'ਤੇ ਲਾਈਟ ਪੈਂਦੀ ਨਹੀਂ। ਸੋਇਲ 'ਤੇ ਡਿਪੈਂਡ ਕਰ ਗਈ, ਪਹਾੜਾਂ ਦੀ ਸੋਇਲ ਹੋਰ ਅਲੂਵੀਅਲ ਸੋਇਲ ਹੁੰਦੀ ਹੈ, ਕਲੇਈ ਸੋਇਲ ਹੁੰਦੀ ਹੈ, ਕਈ ਟਾਈਪਸ ਦੀ ਲੋਮੀ ਸੋਇਲ ਹੁੰਦੀ ਹੈ, ਕਈ ਟਾਈਪਸ ਦੀ ਸੋਇਲ 'ਤੇ ਡਿਪੈਂਡ ਕਰਦੀ ਹੈ। We must remember that the physicochemical abiotic component alone do not characterize the habitat of an organism completely। ਇਕੱਲੇ ਕਹਿੰਦੇ ਏਬਾਇਓਟਿਕ ਕੰਪੋਨੈਂਟਸ ਜਿਹੜੀ ਕਿ ਆਪਾਂ ਗੱਲ ਕਰ ਲਈ ਆਪਾਂ, ਜਿਵੇਂ ਕਿ ਟੈਂਪਰੇਚਰ, ਵਾਟਰ, ਲਾਈਟ ਅਤੇ ਸੋਇਲ, ਇਹਨਾਂ ਕਰਕੇ ਹੀ ਨਹੀਂ ਕਹਿੰਦੇ, ਕਈ ਵਾਰ ਉੱਥੇ ਵੀ ਆਏ ਹੈਗਾ ਵੀ ਲਾਈਫ ਇਹਨਾਂ ਕਰਕੇ ਹੈ। ਇਹ 'ਚ ਕਹਿੰਦੇ ਬਾਇਓਟਿਕ ਕੰਪੋਨੈਂਟ ਵੀ ਬਹੁਤ ਜ਼ਿਆਦਾ ਐਡ ਹੁੰਦੇ ਨੇ, ਜਿਵੇਂ ਕਿ ਪ੍ਰੈਡੀਟਰਸ ਅਤੇ ਕੰਪੀਟੀਟਰਸ ਆਫ ਦ ਔਰਗੈਨਿਜ਼ਮ ਜਿਹਦੇ ਵਿੱਚ ਦੇ ਇੰਟਰੈਕਟ ਕੌਨਸਟੈਂਟਲੀ। ਵੀ ਇਕੱਲੇ ਆਏ ਨਹੀਂ ਹੈਗਾ ਵੀ ਏਬਾਇਓਟਿਕ ਕੰਪੋਨੈਂਟਸ ਨਾਲ ਲਾਈਫ ਚੱਲ ਜਾਏਗੀ, ਬਾਇਓਟਿਕ ਕੰਪੋਨੈਂਟਸ ਵੀ ਰਿਕੁਆਇਰਡ ਨਹੀਂ। We assume that over a period of time the organism had through natural selection। ਕਹਿੰਦੇ ਅਸੀਂ ਐਜ਼ਿਊਮ ਕੀਤਾ ਹੈ ਵੀ ਇੱਕ ਟਾਈਮ ਦੇ ਪੀਰੀਅਡ 'ਚ, ਮਤਲਬ 10 ਸਾਲ ਪਹਿਲਾਂ ਨਹੀਂ, 10,000 ਸਾਲ ਪਹਿਲਾਂ, ਵੀ ਜਿਹੜੇ ਔਰਗੈਨਿਜ਼ਮਸ ਨੇ ਆਪਾਂ ਕਹਿੰਦੇ ਅਫਰੀਕਾ 'ਚ ਹੋਈ ਸੀਗੀ, ਅਫਰੀਕਾ ਤੋਂ ਇੰਡੀਆ 'ਚ ਆਏ, ਸਾਰੇ ਦੇਸ਼ਾਂ 'ਚ ਗਏ, ਉਹ ਸਾਰੇ ਨੂੰ ਆਪਾਂ ਕਿਵੇਂ ਦੇਖਦੇ ਹਾਂ
ਤਾਂ ਕਹਿੰਦੇ ਆਪਾਂ ਨੇ ਅਸਿਊਮ ਕੀਤਾ ਹੈ ਵੀ ਜਿਹੜਾ ਪੀਰੀਅਡ, ਵੀ ਜਿਹੜਾ ਟਾਈਮ, ਲੰਬੇ ਟਾਈਮ ਦੇ ਵਿੱਚ ਜਿਹੜੇ ਔਰਗੈਨਿਜ਼ਮਸ ਨੇ ਉਹ ਨੈਚੁਰਲ ਸਿਲੈਕਸ਼ਨ ਨਾਲ, ਬਿਲਕੁਲ ਸਹੀ ਹੈ। ਹੁਣ ਦੇਖੋ ਜਿੱਥੇ ਪਹਿਲਾਂ ਭੋਜਨ ਮਿਲੇ ਨਾ ਮਿਲੇ, ਹੁਣ ਤਾਂ ਠੀਕ ਆ ਆਪਾਂ ਆਟਾ ਦੀਆਂ ਬੋਰੀਆਂ ਸਟੋਰ ਕਰ ਲੈਂਦੇ ਹਾਂ, ਉਦੋਂ ਮਿਲੇ ਨਾ ਮਿਲੇ ਸ਼ਿਕਾਰ, ਤਾਂ ਫਿਰ ਉਦੋਂ ਕਈ ਵਾਰ ਜਿਹਨੂੰ ਭੁੱਖ ਜ਼ਿਆਦਾ ਲੱਗਦੀ ਸੀ, ਜਿਹੜੇ ਕਮਜ਼ੋਰ ਸੀਗੇ ਉਹਨਾਂ ਦੀ ਡੈਥ ਹੋ ਜਾਂਦੀ ਸੀਗੀ। ਜੇ ਔਰਗੈਨਿਜ਼ਮ ਕੋਈ ਸ਼ੇਰ ਆ ਗਿਆ, ਜਿਹੜਾ ਸ਼ੇਰ ਦਾ ਮੁਕਾਬਲਾ ਕਰ ਲੂ, ਜਿਹੜਾ ਨਹੀਂ ਕਰ ਪਾਇਆ ਉਹ ਮਰ ਜੂਗਾ। ਤਾਂ ਨੈਚੁਰਲ ਸਿਲੈਕਸ਼ਨ ਨਾਲ evolved adaptation to optimize its survival and reproduction in its habitat। ਐਵੋਲਿਊਸ਼ਨ ਕੀਤੀ ਅਡੈਪਟੇਸ਼ਨਸ 'ਚ, ਵੀ ਉਹਨਾਂ ਨੇ ਅਡੈਪਟੇਸ਼ਨ 'ਚ ਐਵੋਲਿਊਸ਼ਨ ਕੀਤੀ ਟੂ ਆਪਟੀਮਾਈਜ਼ ਇਟਸ ਸਰਵਾਈਵਲ, ਤਾਂ ਕਿ ਉਹ ਆਪਦੀ ਸਰਵਾਈਵਲ ਨੂੰ ਵਧੀਆ ਤੋਂ ਵਧੀਆ ਬਣਾ ਸਕਣ, ਐਂਡ ਰੀਪਰੋਡਕਸ਼ਨ ਇਨ ਇਟਸ ਹੈਬੀਟੈਟ, ਅਤੇ ਉਹ ਆਪਦੇ ਏਰੀਆ ਦੇ, ਆਪਦੇ ਹੈਬੀਟੈਟ ਦੇ ਵਿੱਚ ਰੀਪਰੋਡਿਊਸ ਕਰ ਸਕਣ। ਹੁਣ ਮੇਜਰ ਏਬਾਇਓਟਿਕ ਫੈਕਟਰ, ਜਿਹੜੇ ਆਪਾਂ ਏਬਾਇਓਟਿਕ ਫੈਕਟਰ ਗੱਲ ਕੀਤੀ ਆ, ਟੈਂਪਰੇਚਰ, ਵਾਟਰ, ਲਾਈਟ ਅਤੇ ਸੋਇਲ, ਉਹਨਾਂ ਬਾਰੇ ਆਪਾਂ ਗੱਲ ਕਰ ਰਹੇ ਹਾਂ। ਜਿਵੇਂ ਟੈਂਪਰੇਚਰ, ਫਿਰ ਆਜੂ ਵਾਟਰ, ਫਿਰ ਆਜੂ ਲਾਈਟ, ਫਿਰ ਆਜੂ ਸੋਇਲ, ਫਿਰ ਆਪਾਂ ਇਹ ਸਾਰਿਆਂ ਦਾ ਰਿਸਪੌਂਸ ਕਿਵੇਂ ਕਿਵੇਂ ਹੈਗਾ ਉਹਦੇ ਬਾਰੇ ਗੱਲ ਕਰਾਂਗੇ, ਠੀਕ ਹੈ ਜੀ। ਫਿਰ ਆਪਾਂ ਇਹ ਸਾਰੇ ਅਡੈਪਟੇਸ਼ਨਸ ਬਾਰੇ ਗੱਲ ਕਰਾਂਗੇ, ਫਿਰ ਅੱਗੇ ਆਜੂ ਪੋਪੂਲੇਸ਼ਨਸ, ਠੀਕ ਹੈ ਜੀ। ਮੈਂ ਇਹਨਾਂ ਬਣਾ ਕੇ ਬ੍ਰੇਕ ਲੈ ਰਿਹਾ, ਫਿਰ ਤੁਸੀਂ ਦੂਸਰੀ ਵੀਡੀਓ ਦੇਖਿਓ ਜ਼ਰੂਰ। ਆਪਾਂ ਅੱਧੇ ਅੱਧੇ ਘੰਟੇ ਦੀਆਂ ਥੋੜ੍ਹੀਆਂ ਵੀਡੀਓ ਬਣਾ ਕੇ ਅਪਲੋਡ ਕਰਦੇ ਰਹਾਂਗੇ, ਤੁਸੀਂ ਦੂਜੀ ਵੀਡੀਓ ਦੇਖਿਓ ਜ਼ਰੂਰ, ਉਹ ਮੈਂ ਅੱਧੇ ਕੁ ਘੰਟੇ ਦੇ ਵਿੱਚ ਦੂਜੀ ਵੀ ਵੀਡੀਓ ਅਪਲੋਡ ਕਰ ਰਿਹਾ। ਹਾਂਜੀ, ਥੈਂਕਸ ਬੋ।